ਜਦੋਂ ਸਾਨੂੰ
लेकिन दूसरा ज्ञान लैन वास्ते सानू स्कूल जाने की लोड़ है, सानू अध्यापक को जाने की लोड़ है। हुण गुरदास महाराज जी ने उचेचे तौर पर सानू हुक्म दिता है कि जेकर तुसीं राजनीतिक, आर्थिक, समाजिक अते धार्मिक आजादी चाहते हो तो विद्या एक ऐसा साधन है जिसके नाल तुसीं इह सुते सत गुलामी दीआं जंजीरां तोड़ सकते हो। मां दो विद्या कीन मवे बच्चा बाहर नहीं जाएगा।
संत दी परिभाषा की है, संत की है। इथों तुसी पठानकोट नूं जाओगे, रस्ते दे विच लिखिया होगा इथों पठानकोट 40 किलोमीटर है या 30 किलोमीटर है, थोड़ी दूर जाओगे लिखा होगा पठानकोट 10 किलोमीटर है। तुसी उस पत्थर को रुक जाओ, कदे पठानकोट पहुंचोगे कदे नहीं पहुंचोगे। वो पत्थर की दस रहा है कि इथों अगे रस्ते से जाओ तो तुम मंजिल तक पहुंच जाओगे, पठानकोट पहुंच जाओगे, लेकिन तुम कितने रोके पत्थर देखो। इस तरह असी हाँ, संत की है, संत ने मार्ग दसना है, संत ने डायरेक्शन देनी है। संत तो एक पत्थर है, माइल स्टोन है, जिस तरह लिखा है कि धर्म का रस्ता ये तो पहुंचाता है। जिस तरह बच्चे टीचर ने दसिया कि यह सिलेबस है तेरा, इस सिलेबस पढ़ के तू सब तो अगे जा सकता है। साड़ी मजबूरी सी, साड़े माँ बाप सानू नहीं पढ़ा सके या साड़े कोल इतने साधन नहीं सन, असीं मास्टर तक रहे हैं, लेकिन तुसीं ते बहुत वड्डे अफसर बन सकते हो, तुसीं ते बहुत अगे बढ़ सकते हो। इस तरह संत है, संत दीआं लिमिटेशन है, संत दी खास करके मैं अपने जो गुरुदास बाबा जी संत हैं मैं उन्हां दी गल कर रहा हाँ कि गुरुदास महाराज ने अपनी बाणी दे विच कहा साधु की जो ले उग तेरे बेटे पाप सब कुछ। लेकिन साधु होवे की होवे, साधु होवे सिर्फ रंग दा साधु, कपड़े दा साधु ना। जेकर एक कपड़े पा के टीचर बैठ जावे पढ़ाउण लग जावे बच्चियां नूं और उसने आप ना पढ़िया होवे, उसनूं सिलेबस ना आउंदा होवे ते बच्चे नूं की दसेगा। इस करके एक डिग्री दिती जांदी है बच्चे नूं पढ़ाउण तों पहलां, एक गवर्नमेंट सर्टिफिकेट जारी करती है कि घट्टो घट्ट इस बच्चे नूं पढ़ाउण वास्ते ग्रैजुएट होवे, फिर उसदे कोल घट्टो घट्ट पढ़ाउण दा जो सिक्ख्या दा B.Ed दा जो सर्टिफिकेट होवे ते फिर उसनूं तजर्बे दे नाल अगे वधदा। इस तरह संत दी रेजुएशन है, संत दी भी कुछ पछाण है। संत की है, सब तो पहले तो गुरु जी ने एक गल सिद्ध कर दी, साफ स्पष्ट सानू दस दी कि जितनी देर तुसी पढ़ाई नहीं करोगे, मां हो विद्या की होवे की मली, जितनी देर तुसी पढ़ाई नहीं करते तो तुसी किस बुझे हुए दी कि मां को तुम तो कोई भी कितने मगर लाए रखेगा, कोई भी तुहानू मगर लाए रखेगा। साडे पिता जी जुत्तियां गिनण दा कम्म करदे सन, मोची सन, लेकिन उन्हां ने सानू कॉलेज भेजिया, स्कूल भेजिया और सानू एक डिग्री दवा दित्ती इंजीनियर, जिसकी बदौलत असीं नौकरी कीती, अपने बच्चे पाल रहे हैं ते तुहाडे सामने बैठे। लेकिन अगर मोची सानू विद्या ना दिंदा ते असीं वी किसे नौकर ते बैठे कोई दिहाड़ी कर रहे हुंदे। इह सारा गुरदास महाराज दा जो सिस्टम है विद्या है उस दे राही होया। हुण विद्या एक दुनियावी विद्या है, उस तो बिना अगला स्टेप शुरू ही नहीं हो सकता। जितनी देर जमीन दे विच पिल्लर कट के या दीवारा बना के तुसी एक छत नहीं बना लैंदे, दूसरी छत पै ही नहीं सकती। जितनी देर तुसी पहली मंजिल नहीं बना सकते, चबावा पै ही नहीं सकता। जमीन दे उत्ते तुहानू कुछ ना कुछ पहला बनना पएगा, फिर तुसी दूसरी मंजिल ते जा सकते हो, तीसरी मंजिल ते जा सकते हो। इसे तरह गुरदास महाराज ने फैसला दे दिता है कि जेकर तुसी अपना अध्यात्म वार शुरू करना है ते पहली मंजिल तुहाडी पढ़ाई दी है, विद्या दी है। जेकर तुसी अपने आप नूं अपने बच्चियां नूं नहीं पढ़ाउंदे, साडे कोल एक मजबूरी है। की मजबूरी है? आपां जितने बैठे हाँ अपने माँ बाप नूं अपने वड्डे वडेरिआं नूं नहीं पढ़ा सकते, उन्हां नूं नहीं बदल सकते, लेकिन गुरु जी फरमान करदे आने वालियां पीढ़ियां नूं बदल सकते हो, आने वालियां पीढ़ियां नूं सिक्ख्या दे सकते हो। कोई गिणती जंगल दे विच आपां आम सुणिआ कि जंगल दे विच कोई बहुत ही भीड़ नहीं हुंदी बब्बर शेरां दी, इसे तरह दुनिया दे विच जदों भी कोई शक्ति आई है ते ओह कितें बहुत सारियां शक्तियां नहीं हुंदियां। ਪੰਜਵੇਂ ਪਾਤਸ਼ਾਹ ਨੇ ਜਿਸ ਸਮੇਂ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ ਤੇ ਉਹ ਲਿਖ ਸਕਦੇ ਸੀ ਬਾਣੀ।
ਨਹੀਂ ਉਹਨਾਂ ਨੇ ਮਾਣ ਪੁੱਛਿਆ ਤੇ ਕਿਹਨਾਂ ਨੂੰ ਪੁੱਛਿਆ ਜਿਹੜੇ ਆਪ ਪਰਮੇਸ਼ਰ ਆਏ ਨੇ ਔਰ ਜਿਤਨਾ 50,000 ਕਿਲੋਮੀਟਰ ਦੇ ਵਿੱਚੋਂ ਆਪਣੀ ਜ਼ਿੰਦਗੀ ਦੇ ਵਿੱਚ ਚੱਲੇ ਹੈ ਉਸ ਸਮੇਂ ਸੀਮਾ ਨਹੀਂ ਹੁੰਦੀਆਂ ਸਨ ਇਹ ਭਾਰਤ ਬਹੁਤ ਵਿਸ਼ਾਲ ਸੀ ਤੇ ਉਹਨਾਂ ਨੇ ਇਸ ਵਿਸ਼ਾਲ ਭਾਰਤ ਦੀਆਂ ਜਿਹੜੀਆਂ ਬਾਰਡਰ ਹੈ ਸੀਮਾਵਾਂ ਹੈ ਉਹ ਵੀ ਪਾਰ ਲੰਘ ਕੇ ਤੇ ਚੌਂ ਵਰਨਾਂ ਨੂੰ ਲੌਜਿਕ ਨਾਲ ਉਪਦੇਸ਼ ਦਿੱਤਾ ਇੱਕ ਤਰੀਕੇ ਨਾਲ ਦਲੀਲ ਨਾਲ ਸਮਝਾਇਆ ਕਦੇ ਵੀ ਉਹਨਾਂ ਨੇ ਕਿਸੇ ਨੂੰ ਮੂਰਖ ਬਣਾਉਣ ਦੀ ਗੱਲ ਨਹੀਂ ਕੀਤੀ ਔਰ ਕਦੇ ਵੀ ਉਹਨਾਂ ਨੇ ਕੋਈ ਇਹੋ ਜਿਹੀ ਭਾਸ਼ਾ ਨਹੀਂ ਵਰਤੀ ਕਿ ਸਾਹਮਣੇ ਵਾਲਾ ਉਸ ਨੂੰ ਨਾ ਮੰਨੇ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਗੁਰਦਾਸ ਮਾਨ ਦਾ ਇੱਕ ਸ਼ਬਦ ਹੈ ਮੀਨ ਮਗਰ ਫਾਕਿਓ ਖਾਂਡਿਓ ਰਾਤ ਕਿਓ ਬਾਨੀ ਖੰਡ ਖੰਡ ਕਰ ਭੋਜਨ ਕੀਤੋ ਤੋ ਨਾ ਵਿਸਰਿਓ ਪਾਣੀ ਹੁਣ ਗੁਰਦਾਸ ਮਾਨ ਜੀ ਮਾਨ ਕਰ ਰਹੇ ਹਨ ਕਿ ਮੱਛੀ ਨੂੰ ਵੇਖੋ ਮੱਛੀ ਨੂੰ ਵੇਖੋ ਤੇ ਜਿਹੜੇ ਆਗੂ ਹੈ ਪ੍ਰਧਾਨ ਹੈ ਜਿਸ ਤਰ੍ਹਾਂ ਕਿ ਸਾਡੇ ਸ਼੍ਰੀਮਾਨ ਤੀਰਥ ਜੀ ਬੈਠੇ ਜਾਂ ਸਾਡੇ ਨੌਜਵਾਨ ਆਏ ਰਾਜਕੁਮਾਰ ਜੀ ਜਾਂ ਹੋਰ ਸਾਡੇ ਸੇਵਾ ਦਲ ਦੇ ਪ੍ਰਧਾਨ ਜੀ ਬੈਠੇ ਦਿੱਤੇ ਹੈਗੇ ਜੀ ਜਾਂ ਵੱਖ ਵੱਖ ਸਭਾਵਾਂ ਦੇ ਆਗੂ ਹੈ ਗੁਰਬਾਣੀ ਕਹਿੰਦੇ ਸਿੱਖ ਨੂੰ ਸੁਣ ਲਓ ਸਾਨੂੰ ਕਹਿ ਰਹੇ ਜਿਹੜੇ ਲੀਡਰ ਸਮਾਜਿਕ ਹੈ ਜਾਂ ਧਾਰਮਿਕ ਬਾਬੇ ਹੈ ਗੁਰਦਾਸ ਨੂੰ ਮੰਨਣ ਵਾਲੇ ਸਾਨੂੰ ਕੀ ਕਹਿ ਰਹੇ ਹਨ ਗੁਰਦਾਸ ਮਾਨ ਦੀ ਬਾਣੀ ਚ ਕਹਿੰਦੇ ਸੁਣ ਲਓ ਮਨ ਖੋਲ ਕੇ ਅੱਜ ਤੁਸੀਂ ਆਗੂ ਬਣੇ ਫਿਰਦੇ ਹੋ ਸਮਾਜ ਦੇ ਸਮਾਜਿਕ ਸੰਸਥਾਵਾਂ ਬਣਾ ਕੇ ਧਾਰਮਿਕ ਸੰਸਥਾਵਾਂ ਬਣਾ ਕੇ ਕਹਿੰਦੇ ਕਰਨਾ ਚੋਂ ਚੰਗੀ ਤੁਹਾਨੂੰ ਮੈਲ ਕਰ ਕੇ ਸੁਣ ਲਓ ਕਹਿੰਦੇ ਜੇ ਨਹੀਂ ਸੁਣਿਆ ਤੇ ਨਹੀਂ ਵੇਖਿਆ ਤੇ ਮੱਛੀ ਨੂੰ ਵੇਖ ਲਓ ਤੁਹਾਨੂੰ ਸਮਾਜ ਦੇ ਲੀਡਰ ਚੁਣਿਆ ਤੇ ਮੱਛੀ ਨੂੰ ਵੇਖੋ ਕਹਿੰਦੇ ਮੀਨ ਪਕੜ ਕਹਿੰਦੇ ਮੱਛੀ ਪਕੜੀ ਗਈ ਗੁਰਦਾਸ ਮਾਨ ਕਹਿੰਦੇ ਸ਼ਿਕਾਰੀ ਨੇ ਮੱਛੀ ਨੂੰ ਕੀ ਕੀਤਾ ਪਕੜ ਲਿਆ ਤੇ ਫੇਰ ਫਾਕਿਓ ਕਹਿੰਦੇ ਉਹਦੇ ਨਾ ਸਾਫ ਕਰਕੇ ਫਾੜੀਆਂ ਕਰਤੀਆਂ ਲੰਬੇ ਦਾ ਕਾਟਿਓ ਕਿ ਛੋਟੇ ਛੋਟੇ ਟੁਕੜੇ ਕਰ ਦਿੱਤੇ ਕੱਟ ਦਿੱਤੇ ਰਾਤ ਕੀ ਉਹ ਮਾਨੀ ਕਹਿੰਦੇ ਬੜੇ ਤੇਜ਼ ਆ ਕੇ ਮਸਾਲੇ ਲਾ ਕੇ ਉਸਨੂੰ ਪਕਾਇਆ ਗਿਆ ਗੁਰਦਾਸ ਮਹਾਰਾਜ ਦੀ ਬਾਣੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਪੰਜਵੇਂ ਪਾਤਸ਼ਾਹ ਨੇ ਦਰਜ ਕੀਤੀ ਰਾਤ ਕੀ ਉਹ ਮਾਨੀ ਕਹਿੰਦੇ ਬੜੇ ਅਲੱਗ ਅਲੱਗ ਤਰੀਕੇ ਨਾਲ ਉਸਨੂੰ ਪਕਾਇਆ ਗਿਆ ਖੰਡ ਖੰਡ ਕਰ ਭੋਜਨ ਕੀ ਲੋ ਕਹਿੰਦੇ ਬੜਾ ਹੀ ਬਰੀਕ ਬਰੀਕ ਮਹੀਨ ਮਹੀਨ ਕਰਕੇ ਉਸਨੂੰ ਕੀ ਕਰ ਲਿਆ ਗਿਆ ਚਬਾ ਲਿਆ ਗਿਆ ਔਰ ਚਬਾ ਕੇ ਖਾ ਲਿਆ ਖੰਡ ਖੰਡ ਕਰ ਭੋਜਨ ਕੀ ਕਹਿੰਦੇ ਬੜਾ ਬਰੀਕ ਬਰੀਕ ਚਬਾ ਚਬਾ ਕੇ ਭੋਜਨ ਕਰ ਲਿਆ ਖਾ ਲਿਆ ਤੋ ਨਾ ਵਿਸਰਿਓ ਪਾਣੀ ਕਹਿੰਦੇ ਇਤਨੇ ਪ੍ਰੋਸੈਸ ਵਿੱਚੋਂ ਲੰਘੀ ਲੇਕਿਨ ਇਤਨੇ ਹਾਲਾਤਾਂ ਵਿੱਚੋਂ ਗੁਜ਼ਰੀ ਔਰ ਉਸਨੇ ਜੋ ਉਸਦਾ ਸਵਾਸ ਸੀ ਪਾਣੀ ਸੀ ਨਾ ਗੁਰਦਾਸ ਮਾਨ ਜੀ ਦੁਆ ਕਰਕੇ ਪਾਣੀ ਨੂੰ ਨਹੀਂ ਭੁੱਲੀ ਪਾਣੀ ਨੂੰ ਨਹੀਂ ਭੁੱਲੀ ਤੇ ਕਹਿੰਦੇ ਤੁਸੀਂ ਮੇਰੇ ਸਮਾਜ ਦੇ ਲੋਕੋ ਤੁਸੀਂ ਬਣ ਗਏ ਬਣ ਗਏ ਤਾਂ ਮੋੜੀ ਜੀ ਆਉਂਦੀ ਹੈ ਤੇ ਅਸੀਂ ਕਹਿੰਦੇ ਅਸੀਂ ਕੀ ਕੰਮ ਕਰਨਾ ਅਸੀਂ ਛੱਡ ਕੇ ਚੱਲੇ ਹਾਂ ਹੋਰ ਬਣ ਲਓ ਭਾਵ ਉਹ ਮੇਰੇ ਕੋਲ ਨਹੀਂ ਹੁੰਦਾ ਯਾਰ ਤੰਗ ਬਹੁਤ ਕਰਦੀ ਹੈ ਦੁਨੀਆ ਪ੍ਰਧਾਨ ਜੀ ਗੁਰਦਾਸ ਮਾਨ ਦਾ ਹੁਕਮ ਹੈ ਕਿ ਤੁਸੀਂ ਵੀ ਭਾਵੇਂ ਤੁਹਾਡਾ ਤੇ ਟੋਟਾ ਟੋਟਾ ਕੱਟਿਆ ਜਾਵੇ ਭਾਵੇਂ ਇਹ ਸਾਡਾ ਟੋਟਾ ਟੋਟਾ ਕੱਟਿਆ ਜਾਵੇ ਗੁਰਦਾਸ ਮਾਨ ਦਾ ਹੁਕਮ ਹੈ ਕਿ ਤੁਹਾਡੇ ਰੋਹ ਮਨ ਵਿੱਚੋਂ ਤੁਹਾਡੇ ਗੁਰਦਾਸ ਮਾਨ ਦੇ ਇਸ ਮਿਸ਼ਨ ਪ੍ਰਤੀ ਜਿੱਥੇ ਵੀ ਕੋਈ ਸੇਵਾ ਕਰ ਰਿਹਾ ਬਣ ਕੇ ਜਿੱਥੇ ਅਸੀਂ ਸੇਵਾ ਕਰ ਰਹੇ ਹਾਂ ਜਿੱਥੇ ਤੁਸੀਂ ਸੇਵਾ ਕਰ ਰਹੇ ਹੋ ਜਿੱਥੇ ਦੂਸਰੇ ਧਾਰਮਿਕ ਨੇਤਾ ਸੇਵਾ ਕਰ ਰਹੇ ਹੈ ਕਹਿੰਦੇ ਸਮਾਜ ਦੀ ਖਾਤਰ ਸਾਡਾ ਆਪਣੇ ਟੋਟਾ ਟੋਟਾ ਕੱਟਿਆ ਜਾਵੇ ਰੋਹ ਮਨ ਵਿੱਚੋਂ ਇਹੋ ਆਵਾਜ਼ ਚਾਹੀਦੀ ਹੈ ਕਿ ਮੈਂ ਆਪਣੇ ਸਮਾਜ ਤੋਂ ਨਾਕਾ ਲਾ ਲੈਂਦਾ ਸੀ
ਗਏ ਸੀ, ਰੁੜਕੀ ਤੋਂ ਮੱਥਾ ਟੇਕਣ ਗਏ ਸੀ ਤੇ ਉੱਥੇ ਸਾਰੇ ਜਿਹੜੇ ਪੰਜਾਬ ਦੇ ਧਰਮ ਦੇ ਆਗੂ ਸੀ ਉਹਨਾਂ ਨੇ ਤਹੀਆ ਕੀਤਾ ਹੋਇਆ ਸੀ ਕਿ ਗੁਰਦਾਸਪੁਰ ਦੇ ਚਰਨ ਕਮਲਾਂ ਦਾ ਪਤਾ ਨਹੀਂ ਲੱਗਣ ਦੇਣਾ। 2002 ਤੋਂ ਪਹਿਲਾਂ ਸਾਰਿਆਂ ਨੇ ਯੂਨੀਅਨ ਬਣਾਈ ਹੋਈ ਸੀ ਜਿਹੜੇ ਧਰਮ ਦੇ ਆਗੂ ਸਨ, ਲਗਭਗ 100% ਨਹੀਂ ਹੋਣਗੇ, ਕੋਈ ਵਿੱਚੋਂ ਚੰਗਾ ਵੀ ਹੋ ਸਕਦਾ ਇੱਕ ਦਾ, ਤੇ ਉਹ ਇੱਕ ਸਿਸਟਮ ਬਣਾ ਦਿੱਤਾ ਕਿ ਚਰਨ ਕਮਲਾਂ ਦਾ ਪ੍ਰਚਾਰ ਨਹੀਂ, ਇਹ ਵੀ ਪਤਾ ਲੱਗਣਾ ਚਾਹੀਦਾ ਗੁਰੂ ਜੀ ਇੱਥੇ ਆਏ। ਤੇ ਫਿਰ ਵੀ ਗੁਰੂਆਂ ਨੇ ਕਿਰਪਾ ਕੀਤੀ, ਕਿੱਥੇ ਆਪਾਂ ਜੰਮੂ ਚ ਬੈਠੇ ਹਾਂ ਕਿੱਥੇ ਤੁਸੀਂ ਉੱਥੇ ਜਾ ਲੈ ਕੇ ਲੰਗਰ ਲਾਉਂਦੇ ਜੇ, ਕਿਤਨੀ ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ। ਔਰ ਜਿਸ ਸਮੇਂ ਪੰਜਾਬ ਸਰਕਾਰ ਨੇ ਉੱਥੇ ਨੀਂਹ ਪੱਥਰ ਰੱਖਿਆ, 150 ਫੁੱਟ ਦਾ ਮਿਨਾਰੇ ਦੇਖੋ ਪੂਰਾ ਬਣ ਰਿਹਾ, ਤੇ ਇੱਥੋਂ ਦੀ ਸਭਾ ਪ੍ਰਧਾਨ ਸ਼੍ਰੀ ਪੀਰ ਅਤਰ ਜੀ ਦੇ ਅਗਵਾਈ ਵਿੱਚ ਉੱਥੇ ਸਟੇਜ ਤੇ ਹਾਜ਼ਰ ਸੀ ਮੁੱਖ ਮੰਤਰੀ ਸਾਹਿਬ ਸਟੇਜ ਤੇ, ਕਿਤਨੀ ਦੁਨੀਆਂ ਚ ਗੱਲ ਗਈ। ਜੇਕਰ ਕਸ਼ਮੀਰ ਦੀ ਸੰਗਤ ਉੱਥੇ ਸੀ ਪ੍ਰਧਾਨ ਸਨ ਤੇ ਕੰਨਿਆ ਕੁਮਾਰੀ ਦਾ ਪ੍ਰਧਾਨ ਵੀ ਆ ਲਿਆ ਪਰਮੇਸ਼ਰ ਦਾ ਗੁਰਦਾਸ ਮੰਨਣ ਵਾਲਾ ਉਸ ਸਟੇਜ ਤੇ ਸੀ। ਇਹ ਕਿਸ ਦੀ ਵਡਿਆਈ ਹੈ? ਇਹ ਗੁਰਦਾਸਪੁਰ ਦੀ ਵਡਿਆਈ ਹੈ। ਇਹ ਸਿਰਫ ਆਪਾਂ ਪੇਪਰ ਲੈਂਦੇ ਹੈ, ਆਪਣੇ ਕੀ ਹੈ ਪਰਚੇ ਪੈ ਰਹੇ ਹੈ। ਜਦੋਂ ਵੀ ਬੱਚਾ ਸਕੂਲ ਵਿੱਚ ਦਾਖਲ ਹੋ ਜਾਂਦਾ ਹੈ ਤੇ ਫਿਰ ਉਸ ਦਾ ਕੀ ਹੁੰਦਾ? ਮਾਸਟਰ ਟੈਸਟ ਲੈਂਦਾ। ਇਸ ਤਰ੍ਹਾਂ ਅਸੀਂ ਦਾਖਲ ਹੋ ਗਏ ਹਾਂ, ਜਿਹੜਾ ਬੱਚਾ ਸਕੂਲ ਵਿੱਚ ਦਾਖਲ ਨਹੀਂ ਹੋਇਆ ਕਹਿੰਦੇ ਮਾਸਟਰ ਆਵਾਜ਼ ਮਾਰ ਕੇ ਨਹੀਂ ਜਾਂਦਾ, ਤਾਂ ਟਿਕਟ ਕਰਵਾ ਕੇ ਜਾ ਜਾਂ ਟੈਸਟ ਦੇ ਕੇ ਜਾ। ਹੁਣ ਜਿਤਨੀ ਕਲਾਸ ਵੱਡੀ ਹੋ ਜਾਣੀ ਹੈ ਪਰਚੇ ਵੀ ਔਖੇ ਹੋ ਜਾਣਗੇ, ਸਿਲੇਬਸ ਵੀ ਔਖਾ ਹੋ ਜਾਣਾ, ਤੇ ਅਸੀਂ ਉਸਨੂੰ ਅੱਗੇ ਤੋਂ ਅੱਗੇ ਪਾਸ ਕਰਦੇ ਹੋਏ ਗੁਰੂਆਂ ਦਾ ਆਸ਼ੀਰਵਾਦ ਲੈਂਦੇ ਹੋਏ ਅੱਗੇ ਵੱਧਦੇ ਜਾਣਾ। ਔਰ ਜਿਹੜੀ ਵੀ ਕਠਿਨਾਈ ਹੈ, ਵਿਕਾਸ ਹੈ, ਵਿਰੋਧ ਦੇ ਵਿੱਚੋਂ ਵਿਕਾਸ ਹੁੰਦਾ ਹੈ। ਅਗਰ ਵਿਰੋਧ ਨਹੀਂ ਤੇ ਵਿਕਾਸ ਨਹੀਂ ਹੋ ਸਕਦਾ। ਅਗਰ ਕਾਮ ਕ੍ਰੋਧ ਲੋਭ ਮੋਹ ਕਹਾ ਨਾ ਹੋਣ ਤੇ ਇਹ ਸੱਤ ਦਾ ਸੰਗ ਕਰਨ ਦੀ ਲੋੜ ਹੀ ਨਾ ਹੋਵੇ। ਇਹ ਸੱਤ ਦਾ ਸੰਗ ਕਿਉਂ ਹੋ ਰਿਹਾ? ਇਹ ਸੱਤ ਸੰਗ ਜਿਸ ਨੂੰ ਕਹਿੰਦੇ ਸੱਚੀਆਂ ਗੱਲਾਂ ਕਿਉਂ ਹੋ ਰਹੀਆਂ, ਉਸ ਪਰਮਾਤਮਾ ਦਾ ਨਾਮ ਕਿਉਂ ਲਿਆ ਜਾ ਰਿਹਾ? ਕਿਉਂਕਿ ਕਾਮ ਕ੍ਰੋਧ ਲੋਭ ਮੋਹ ਕਾਰ ਭਾਰੀ ਹੋ ਗਏ ਤੇ ਫਿਰ ਉਸ ਤੋਂ ਬਚਣ ਵਾਸਤੇ ਸਤਸੰਗ ਕਰਦੇ। ਹੁਣ ਗੁਰਦਾਸ ਮਹਾਰਾਜ ਜੀ ਨੇ ਸਾਨੂੰ ਸੰਦੇਸ਼ ਦੇ ਦਿੱਤਾ ਕਿ ਭਾਈ ਪੜ੍ਹਾਈ ਜਿਹੜੀ ਹੈ ਇਹ ਅਤੀ ਜ਼ਰੂਰੀ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਤੁਸੀਂ ਸਰੂਪ ਦੇਖੋਗੇ, ਸਭ ਤੋਂ ਪਹਿਲਾਂ ਲਿਖਣ ਤੱਕ ਪੜ੍ਹੋ ਪੜ੍ਹਾਈ। ਸੋ ਵਿਦਿਆ ਤੇ ਆਪਾਂ ਜ਼ੋਰ ਦੇਣਾ, ਆਪਣਾ ਸੰਦੇਸ਼ ਇਹ ਹੋਣਾ ਚਾਹੀਦਾ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ। ਮਾਤਾਵਾਂ ਭੈਣਾਂ ਬੱਚੀਆਂ ਬੇਟੀਆਂ ਸਾਡੀਆਂ ਵੀ ਦੋ ਬੇਟੀਆਂ, ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਬੱਚੀਆਂ, ਜਦੋਂ ਅਸੀਂ ਵਿਆਹ ਵਾਸਤੇ ਸੋਚਦੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਚੱਕਰਾਂ ਵੇਲੇ ਨਾਲ ਲੈਣ ਤੋਂ ਪੈਂਦੇ ਹਾਂ, ਸਾਡੀਆਂ ਮਾਤਾਵਾਂ ਭੈਣਾਂ ਚੱਕਰਾਂ ਵੇਲੇ ਨਾਲ ਲੈਣ ਤੋਂ ਪੈਂਦੇ ਹਾਂ। ਸਾਨੂੰ ਇਹ ਯਕੀਨ ਹੀ ਨਹੀਂ ਹੈ ਕਿ ਜਿਹਨਾਂ ਨੂੰ ਅਸੀਂ ਕੁੜੀ ਕੇ ਉਹਨਾਂ ਦੇ ਘਰੇ ਭੇਜ ਰਹੇ ਹਾਂ, ਉਹਨਾਂ ਦੇ ਘਰੇ ਚੱਕਰਾਂ ਵੇਲੇ ਨਾਲ ਹੈ ਕਿ ਨਹੀਂ, ਕੀ ਉਹਨਾਂ ਦੇ ਘਰੇ ਪਹਿਲਾਂ ਚੱਕਰਾਂ ਵੇਲੇ ਨਾਲ ਹੈ ਨਹੀਂ? ਜਿਹਨਾਂ ਦੇ ਘਰੇ ਅਸੀਂ ਕੁੜੀ ਭੇਜ ਰਹੇ ਹਾਂ ਉਹਨਾਂ ਦੇ ਘਰੇ ਚੱਕਰਾਂ ਵੇਲੇ ਨਾਲ ਹੈ ਨਹੀਂ? ਫਿਰ ਪੱਖਾ ਲੈਣ ਤੋਂ ਪੈਂਦੇ ਹਾਂ। ਕਈ ਵਾਰ ਤਾਂ 100% ਦੇਖਣ ਨੂੰ ਆਇਆ ਕਿ ਬਿਸਤਰਾ ਮੰਜਾ ਬਿਸਤਰਾ ਵੀ ਦਿੰਦੇ ਕੁੜੀ ਨੂੰ। ਅਸੀਂ ਸਾਬਤ ਕਰ ਦਿੰਦੇ ਹਾਂ ਗੁਰਦਾਸ ਮਹਾਰਾਜ ਦੇ ਵਿਚਾਰ ਧਾਰਾ ਦੇ ਉਲਟ ਕਿ ਅਸੀਂ ਸਭ ਕੁਝ ਜਾਣਦੇ ਹਾਂ, ਅਸੀਂ ਸਭ ਕੁਝ ਜਾਣਦੇ ਹਾਂ। ਗੁਰਦਾਸ ਮਹਾਰਾਜ ਕਹਿੰਦੇ ਨਹੀਂ, ਅਗਰ ਤੁਸੀਂ ਦਾਜ ਦੇ ਦਿੱਤਾ ਤਾਂ ਇਹ ਝੂਠਾ, ਇਹ ਝੂਠਾ, ਇਹ ਕੁਰੀਤੀ ਹੈ। ਦਾਜ ਦੇ ਜਿਹੜਾ ਦੇਣਾ ਹੈ ਤਾਂ ਇੱਕ ਡਿਗਰੀ ਦਾ ਪੇਪਰ ਨੂੰ ਟੁਕੜਾ ਦਿਓ ਜਿਸ 'ਤੇ ਲਿਖਿਆ ਹੋਵੇ ਲੜਕੀ ਕੀ ਹੈ ਪਾਇਲਟ ਹੈ, ਲੜਕੀ ਅਧਿਆਪਕ ਹੈ, ਟੀਚਰ ਹੈ, ਲੜਕੀ ਬੈਂਕ ਮੈਨੇਜਰ ਹੈ, ਲੜਕੀ ਡਾਕਟਰ ਹੈ, ਤਾਂ ਫਿਰ ਕੀ ਹੋਏਗਾ? ਉਹ ਦਾਜ ਜਿਹੜਾ ਸਥਾਈ ਹੋਏਗਾ, ਪਰਮਾਨੈਂਟ ਹੋਏਗਾ। ਇਸ ਕਰਕੇ ਆਪਾਂ ਦਾਜ ਦਹੇ ਤੇ ਵਾਧੂ ਖਰਚੇ ਜਿਹੜੇ ਹੈ ਨਸ਼ੇ ਹੈ, ਨਸ਼ਿਆਂ ਤੋਂ ਗੁਰਦਾਸਪੁਰ ਨੇ ਜੋ ਤੱਕ ਹੁਕਮ ਕੀਤਾ ਕਹਿੰਦੇ ਬਹੁਤ ਮੁੱਖੀ ਨੂੰ ਵੇਖੋ, ਤੋਂ ਸਫੇਦ ਸਪੀਅਰ ਹਮ ਆਪਣੇ ਜਸਕੀਰਾ ਸਤ ਸੰਗਤ ਮਿਲ ਰਹੀ ਹੈ ਜੈਸੇ ਮਧੁ ਮੱਖੀ ਦਾ, ਕਹਿੰਦੇ ਮਧੁ ਮੱਖੀਆਂ ਨੂੰ ਵੇਖੋ
ਕਿ ਮੇਰੇ ਜੀਵਨ ਵੱਲੋਂ ਮੱਖੀ ਦੇ ਸ਼ਹਿਰ ਦਾ ਧੰਦਾ ਚੁਣਿਆ, ਫਿਰ ਤੁਸੀਂ ਵੀ ਇਸ ਤਰ੍ਹਾਂ ਦਾ ਧੰਦਾ ਕਰੋ। ਤੇ ਕਹਿੰਦੇ ਜਿਹੜੇ ਨਸ਼ੇ ਵੇਚ ਰਹੇ ਆ, ਜਦੋਂ ਤੁਸੀਂ ਸਵੇਰੇ ਜਾਓਗੇ ਰਸਤੇ ਵਿੱਚ ਤੁਹਾਨੂੰ ਬਹੁਤ ਸਾਰੇ ਭੁੱਕੀ ਡੋਡੇ ਫੀਮ ਕਾਮ ਕ੍ਰੋਧ ਲੋਭ ਮੋਹ ਦੇ ਸਥਾਨ ਮਿਲਣਗੇ। ਗੁਰੂ ਮਹਾਰਾਜ ਸਾਨੂੰ ਹੁਕਮ ਕਰ ਰਹੇ ਹਨ ਕਿ ਉਹਨਾਂ ਦਾ ਸੇਵਨ ਤਾਂ ਕੀ ਕਰਨਾ, ਸੇਵਨ ਤਾਂ ਕੀ ਕਰਨਾ, ਜਿਹੜੇ ਉਹ ਵੇਚ ਰਹੇ ਆ ਉਹਨਾਂ ਦੇ ਨਾਲ ਬਚਨ ਪਲਾਸ ਵੀ ਨਹੀਂ ਕਰਨਾ, ਉਹਨਾਂ ਦੇ ਨਾਲ ਗੱਲਬਾਤ ਵੀ ਨਹੀਂ ਕਰਨੀ, ਉਹਨਾਂ ਨਾਲ ਰਿਸ਼ਤੇਦਾਰੀ ਵੀ ਨਹੀਂ ਪਾਉਣੀ। ਕਿਵੇਂ? ਜਿਵੇਂ ਗੁਰੂ ਜੀ ਵਪਾਰ ਕਰਦਾ, ਗੁਰਮੁਖੀਆਂ ਸਿੱਖੀਆਂ ਹੋ ਗਈਆਂ ਸੀ ਰਸਤੇ ਵਿੱਚ, ਜਦੋਂ ਪਹਿਲੀਆਂ ਬੜੇ ਗੰਦਗੀ ਦੇ ਢੇਰ ਸਨ, ਗੁਰੂ ਜੀ ਵਪਾਰ ਕਰਦੇ ਆ ਉਹਨਾਂ ਗੰਦਗੀ ਦੇ ਢੇਰ ਦੇ ਤਾਂ ਕੀ ਵੇਚਣਾ, ਮਧੂਮੱਖੀਆਂ ਨੇ ਗੰਦੀਆਂ ਮੱਖੀਆਂ ਦੀ ਸੰਗਤ ਵੀ ਨਹੀਂ ਕੀਤੀ। ਭਾਵ ਕਿ ਅਸੀਂ ਵੀ ਮਧੂਮੱਖੀਆਂ ਨੂੰ ਸਿੱਖ ਲਈਏ ਕਿ ਅਸੀਂ ਇਹ ਵਿਸ਼ੇ ਵਕਾਰਾਂ ਤੋਂ ਨਸ਼ਿਆਂ ਤੋਂ ਦੂਰ ਹੋ ਜਾਈਏ। ਫਿਰ ਗੁਰੂ ਮਹਾਰਾਜ ਦੇ ਸਤਸੰਗ ਦਾ ਸੰਦੇਸ਼ ਕੀ ਹੈ ਕਿ ਨਸ਼ੇ ਨਹੀਂ ਕਰਨੇ, ਨਸ਼ੇ ਨਹੀਂ ਕਰਨੇ। ਗੁਰੂ ਮਹਾਰਾਜ ਦਾ ਹੁਕਮ ਪੜ੍ਹਾਈ ਕਰਨੀ ਹੈ, ਦਾਜ ਦਹੇਜ ਕੁਰੀਤੀ ਹੈ ਛੱਡਣੀ ਹੈ, ਇਸ ਤਰ੍ਹਾਂ ਦੂਜੀ ਕੁਰੀਤੀ ਹੈ ਨਸ਼ੇ, ਨਸ਼ੇ ਛੱਡਦੇ ਨੇ, ਨਸ਼ੇ ਨਹੀਂ ਕਰਨੇ, ਨਸ਼ੇ ਤਿਆਗਦੇ ਨੇ। ਗੁਰੂ ਮਹਾਰਾਜ ਅੱਗੇ ਬਾਣੀ ਵਿੱਚ ਲਿਖਿਆ ਕਿ ਸ਼ਰਾਬ ਭਾਵੇਂ ਗੰਗਾ ਜਲ ਦੀ ਬਣੀ ਹੋਵੇ ਤਾਂ ਵੀ ਜਿਹੜੀ ਹੈ ਉਹ ਆਪਾਂ ਸੇਵਨ ਨਹੀਂ ਕਰਦੇ। ਸੋ ਇਸ ਕਰਕੇ ਨਸ਼ਿਆਂ ਤੋਂ ਧੋਵਾ ਕਰ ਲਓ। ਇਹ ਅੱਜ ਦਾ ਆਪਣਾ ਇਹ ਸਮਾਂ ਤਾਂ ਹੀ ਸਫਲ ਹੋਏਗਾ ਜੇਕਰ ਆਪਾਂ ਗੁਰੂ ਜੀ ਵੱਲੋਂ ਪਹਿਲੀਆਂ ਹੋਈਆਂ ਗੱਲਾਂ ਆਪਣੇ ਉੱਤੇ ਲਾਗੂ ਕਰਾਂਗੇ। ਜੇਕਰ ਆਪਾਂ ਸਿਰਫ ਸਤਸੰਗ ਸੁਣਿਆ, ਇੱਕ ਦੂਜੇ ਨੂੰ ਮੁਸਾਫਾ ਕੀਤਾ ਤੇ ਅਮਲ ਨਹੀਂ ਕੀਤਾ, ਫਿਰ ਇਹ ਸਮੇਂ ਦਾ ਕੋਈ ਲਾਭ ਨਹੀਂ ਹੋਣਾ। ਲਾਭ ਤਾਂ ਹੀ ਹੋਏਗਾ ਜੇਕਰ ਆਪਾਂ ਇਸ ਨੂੰ ਆਪਣੇ ਉੱਪਰ ਲਾਗੂ ਕਰ ਲਵਾਂਗੇ। ਜਿਸ ਤਰ੍ਹਾਂ ਬੱਚਾ ਸਕੂਲੇ ਜਾਂਦਾ, ਮਾਸਟਰ ਜੀ ਜੋ ਉਹਨੂੰ ਪੜ੍ਹਾਉਂਦੇ ਆ ਉਹ ਹੋਮਵਰਕ ਕਰਕੇ ਜਾ ਕੇ ਦਿਖਾਉਂਦਾ, ਤੇ ਜਿਹੜਾ ਬੱਚਾ ਆਪਣੇ ਉੱਪਰ ਲਾਗੂ ਕਰਕੇ ਸਾਰੀਆਂ ਗੱਲਾਂ ਬਲੈਕ ਬੋਰਡ ਦੀਆਂ ਸਿੱਖ ਕੇ ਲਾਗੂ ਕਰਕੇ ਸਮਝ ਕੇ ਚੱਲਦਾ ਰਹੇ ਤਾਂ ਬੱਚਾ ਸਹਿਜੇ ਹੀ ਉਹ ਮਾਸਟਰ ਤੋਂ ਵੀ ਅੱਗੇ ਤਰੱਕੀ ਕਰ ਲੈਂਦਾ। ਇਸੇ ਤਰ੍ਹਾਂ ਅਸੀਂ ਇਹ ਚਾਹਾਂਗੇ ਕਿ ਜੇਕਰ ਆਪਾਂ ਗੁਰਦਾਸ ਮਹਾਰਾਜ ਦੇ ਵਿਚਾਰਧਾਰਾ ਨੂੰ ਜਾਣਦੇ ਹਾਂ, ਜੇਕਰ ਆਪਾਂ ਗੁਰਦਾਸ ਮਹਾਰਾਜ ਦੇ ਵਿਚਾਰਧਾਰਾ ਬਾਰੇ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ, ਤੇ ਜਿਹੜੀ ਅਗਲੀ ਜਨਰੇਸ਼ਨ ਹੈ ਜਿਵੇਂ ਮੋਚੀ ਦਾ ਪੁੱਤਰ ਇੰਜੀਨੀਅਰ ਬਣ ਗਿਆ, ਇਸੇ ਤਰ੍ਹਾਂ ਜੇਕਰ ਅਸੀਂ ਤੁਹਾਨੂੰ ਕੋਈ ਸਤਸੰਗ ਦੇ ਰਹੇ ਹਾਂ ਤੇ ਜੇਕਰ ਤੁਸੀਂ ਸਤਸੰਗ ਕਰਨ ਵਾਲੇ ਨਾ ਬਣਾ ਸਕੇ, ਤੁਹਾਡੇ ਵਿੱਚੋਂ ਨਾ ਪੈਦਾ ਹੋਏ, ਸੁਣਨ ਵਾਲਿਆਂ ਵਿੱਚੋਂ ਸਿਲੇਬਸ ਤੋਂ ਨਾ ਜੁੜੇ, ਸਿਰਫ ਸਾਡੇ ਪੈਰਾਂ ਨੂੰ ਗਿੱਟਿਆਂ ਨੂੰ ਗੋਡਿਆਂ ਤੱਕ ਹੀ ਸੀਮਤ ਰਹੇ, ਜਾਂ ਗੁਰਦਾਸ ਵਾਲੇ ਕਹਿੰਦੇ ਵੀ ਪੈਸਿਆਂ ਨਾਲ ਵੀ ਰੱਬ ਖਰੀਦ ਰਹੇ ਬਹੁਤ ਸਾਰੇ ਲੋਕ। ਜਦੋਂ ਗੁਰਦਾਸ ਵਾਲੇ ਕਹੇ ਕਿ ਸਿਸਟਮ ਕੀ ਸੀ, ਜੋ ਮੌਕੇ ਦਾ ਪੁਜਾਰੀ ਸੀ ਉਹ ਦੋ ਚਾਰ ਮੰਤਰ ਪੜ੍ਹਦਾ ਸੀ, ਫਿਰ ਕਹਿੰਦੇ ਲੱਖ ਪੈਸੇ, ਫਿਰ ਦੋ ਚਾਰ ਮੰਤਰ ਪੜ੍ਹਦਾ ਕਹਿੰਦਾ ਲੱਖ ਪੈਸੇ, ਤੇ ਗੁਰਦਾਸ ਮਹਾਰਾਜ ਨੇ ਫਰਮਾਨ ਕੀਤਾ ਕਿ ਰੱਬ ਜਾਂ ਪਰਮਾਤਮਾ ਇਹ ਪੈਸੇ ਨਾਲ ਨਾ ਤਾਂ ਕੋਈ ਇਸ ਨੂੰ ਖਰੀਦ ਸਕਦਾ ਤੇ ਨਾ ਇਸ ਨੂੰ ਕੋਈ ਵੇਚ ਸਕਦਾ। ਅਗਰ ਅਸੀਂ ਪਖਾਨਾਵਾਦ ਨੂੰ ਛੱਡਾਂਗੇ ਔਰ ਆਪਣੀ ਜੋ ਗੁਰਦਾਸ ਮਹਾਰਾਜ ਨੇ ਸੇਧ ਦਿੱਤੀ ਹੈ, ਗੁਰਦਾਸ ਮਹਾਰਾਜ ਨੇ ਇੱਥੋਂ ਤੱਕ ਹੁਕਮ ਕਰ ਦਿੱਤਾ ਦੂਧ ਦੇ ਨਸ਼ੇ ਥਰੋ ਪਟਾਇਓ ਫੂਲ ਬੋਲ ਜਲ ਮੀਨ ਬਣਾ, ਗੁਰੂ ਗੁਰਦਾਸ ਮਹਾਰਾਜ ਜੀ ਫਰਮਾਨ ਕਰ ਰਹੇ ਕਿ ਆਪਾਂ ਲੋਕ ਜਿਹੜੇ ਹਨ ਵਿਦਿਆਰਥੀ ਆਪਾਂ ਤਾਂ ਰੱਬ ਨਾਲ ਲੱਗੀ ਮਾਤ ਨੂੰ ਨਹੀਂ ਹੁੰਦੇ, ਆਪਾਂ ਸੋਚਦੇ ਰੱਬ ਨੂੰ ਕੁਝ ਨਹੀਂ ਪਤਾ, ਸਭ ਨੂੰ ਪਤਾ। ਗੁਰਦਾਸ ਮਹਾਰਾਜ ਜੀ ਫਰਮਾਨ ਕਰ ਰਹੇ ਹਨ ਕਿ ਜਿਹੜਾ ਅਸੀਂ ਦੁੱਧ ਚੜ੍ਹਾਉਣ ਚੱਲੇ ਹਾਂ, ਆ ਦੁੱਧ ਚੜ੍ਹਾਉਣ ਚੱਲੇ ਹਾਂ ਜਿਹੜੇ ਤਾਂ ਬਛੜੇ ਦਾ ਪਹਿਲਾਂ ਹੀ ਜੂਠਾ, ਇਹ ਕਿਧਰੋਂ ਸੁੱਚਾ ਹੋ ਗਿਆ। ਫੂਲ ਮਵਲ ਕਹਿੰਦੇ ਜਿਹੜਾ ਫੁੱਲ ਚੜ੍ਹਾ ਰਹੇ ਹਾਂ ਉਹਦੇ ਭੌਰੇ ਨੇ ਜੂਠੇ ਕੀਤੇ ਹੋਏ ਆ। ਜਲ ਮੀਨ ਬਣਾ ਲਿਓ ਕਹਿੰਦੇ ਜਿਹੜਾ ਜਲ ਦੇ ਵਿੱਚ ਮੀਨ ਹੁੰਦੀ ਹੈ ਮੱਛੀ ਜਾਂ ਜਲ ਦੇ ਜੀਵ ਜੰਤੂ, ਗੁਰੂ ਕਹਿੰਦੇ ਸਾਧ ਸੰਗਤ ਜੀ ਗੁਰੂ ਜੀ ਫਰਮਾਨ ਕਰ ਰਹੇ ਹਨ ਕਿ ਜਿਹੜੇ ਇਹ ਜਲ ਦੇ ਜੀਵ ਜੰਤੂ ਹੈ ਇਹ ਕਦੇ ਵੀ ਘਮੰਡਲ ਲੈ ਕੇ ਸਵੇਰੇ ਸ਼ਾਮ ਬਾਹਰ ਨਹੀਂ ਜਾਂਦੇ, ਇਹ ਜੰਗਲ ਵਾਲੀ ਬਾਹਰ ਨਹੀਂ ਜਾਂਦੇ, ਇਹ ਸਾਰਾ ਬਲਪੁੱਤਰ ਪਾਣੀ ਦੇ ਵਿੱਚ ਹੀ ਤਿਆਗਦੇ ਹਨ। ਤੇ ਕਹਿੰਦੇ ਤੁਸੀਂ ਜਲ ਚੜ੍ਹਾ ਰਹੇ ਹੋ, ਬਲਪੁੱਤਰ ਵਾਲਾ ਜਲ ਰੱਬ ਨੂੰ ਚੜ੍ਹਾ ਰਹੇ ਹੋ, ਕਿਹਾ ਉਸਨੂੰ ਨਹੀਂ ਪਤਾ। ਕਹਿੰਦੇ ਐਡੀ ਵੱਡੀ ਤੁਸੀਂ ਆਪਣੇ ਆਪ ਨਾਲ ਠੱਗੀ ਮਾਰ ਰਹੇ ਹੋ, ਨਾ ਕਿ ਪਰਮਾਤਮਾ ਨਾਲ ਮਾਰ ਰਹੇ ਹੋ, ਇਹ ਪਖੰਡਵਾਦ ਨੂੰ ਛੱਡ ਦਿਓ। ਇਹ ਕਦੋਂ ਛੱਡਿਆ ਜਾਏਗਾ, ਗੁਰੂ ਮਹਾਰਾਜ ਜੀ ਫਿਰ ਉੱਥੇ ਗੱਲ ਕਰਦੇ ਹੈ, ਇਹ ਕਦੋਂ ਛੱਡਿਆ ਜਾਏਗਾ ਜਦੋਂ ਤੁਸੀਂ ਗਿਆਨਵਾਨ ਹੋ ਜਾਓਗੇ। ਗਿਆਨਵਾਨ ਹੋਣ ਵਾਸਤੇ ਪੜ੍ਹਾਈ ਦੀ ਲੋੜ ਹੈ, ਪੜ੍ਹਾਈ ਤੋਂ ਬਿਨਾਂ ਸਾਨੂੰ ਗਿਆਨ ਨਹੀਂ ਆ ਸਕਦਾ। ਇਹ
ਗੁਰਦਾਸ ਮਹਾਰਾਜ ਦਾ ਸਿਧਾਂਤ ਹੈ ਕਿ ਪੜ੍ਹਾਈ ਤੋਂ ਬਿਨਾਂ ਗਿਆਨ ਨਹੀਂ, ਔਰ ਗਿਆਨ ਤੋਂ ਬਿਨਾਂ ਅਸੀਂ ਪਖੰਡਾਂ ਵਿੱਚ ਫਸੇ ਨੇ। ਦੂਧ ਦੇ ਪਿਛਲੇ ਜਮ ਪਟਾ ਰਹੇ ਹੋ, ਫੂਲ ਹੋਰ ਜਲ ਨੀਂਦ ਵਗਾ ਰਹੇ ਹੋ। ਆਪਣੀ
लेकिन
Yeah, yeah.
शेयर दे रहे हैं, बेच रहे हैं, यह बेच रहे हैं, नाम नाम के लिए बोलेंगे केवल मेरे को, मैं राम नाम नाम मत है, कहते मेरे को ही है। को बन जाओ को कहते तो जिसको है सहज कुना पार करना साक्षात पार करने वाला, कहते मेरे को गड्ढे से गड्ढे लगे पे टांडा लगे हैं। गुरु ये कहते तोड़ी जीव करते तोड़े करना से कर पाने तो रोक ना जोड़ देंगे, कि तुम तो नाम ना जोड़ोगे तो दास वाले जोड़ दे रहे हूं। नाम ना शुरू किया तो दास वाले हूं श्री चरण शुरू कर दो, नाम ना दी अनाउंसमेंट होती है। यह किया जाता है कि गुरुदास वाले का नाम दान दसिया जाता है भाई, किसी ने गुरुदास वाले नाम दान बारे जानकारी लेनी है, नाम दान किस तरह गुरुदास वाले लेना है, तुम गुरुदास वाले का नाम दान है जुड़ना कि संगत है, इन्हों का सत्कार करते हुए जितनी भी संतों महापुरुष चाहो ज
ਜਦੋਂ ਵੀ ਚਾਹੋ ਤੁਸੀਂ ਉਹ ਸਾਨੂੰ ਹੁਕਮ ਕਰੋ, ਇੱਥੇ ਸੰਤਾਂ ਕੋਲ ਪਹੁੰਚ ਕੇ ਸੰਗਤਾਂ ਨੂੰ ਜਿਤਨਾ ਵੀ ਗਿਆਨ ਉਹਨਾਂ ਕੋਲ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹਿਣਗੇ, ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਭਾਵ ਸੁਣਦੇ ਰਹਿਣਗੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਪਣੇ ਸਾਰੇ ਜਨਰਲ ਕੋਲ ਜੋ ਗੁਰੂ ਹੈ ਉਹ ਗੁਰੂ ਅਰਦਾਸ ਹੈ, ਔਰ ਉਸ ਤੋਂ ਅਸੀਂ ਸਾਰਿਆਂ ਨੇ ਗੁਰੂ ਕਰਦੇ ਹੋਣਾ। ਸੋ ਸਾਡੇ ਵਿੱਚ ਆਲ ਇੰਡੀਆ ਆਰਟ ਧਰਮ ਮਿਸ਼ਨ ਦੇ ਸੇਵਾ ਦਲ ਦੇ ਜੋ ਗੁਰੂ ਪ੍ਰਧਾਨ ਜੀ ਅਤੇ ਧਿਆਈਦਾਰ ਜੀ ਔਰ ਰਾਜ ਯੂਥ ਦੇ ਪ੍ਰਧਾਨ ਜਿਹੜੇ ਹੈ ਰਾਜੀ ਹੈ ਆਏ ਸੋ ਇਸੇ ਤਰ੍ਹਾਂ ਦਰਜਾ ਬਦਰਜਾ ਬਣੇ ਬਹੁਤ ਸਾਰੇ ਸਰਕਾਰ ਦੇ ਕਮੇਟੀਆਂ ਦੇ ਬਹੁਤ ਪ੍ਰਧਾਨ ਬੈਠੇ ਹੈ, ਸਾਰੇ ਜਿੰਨੇ ਬੈਠੇ ਭੈਣਾਂ ਭਰਾਵਾਂ ਪਿੱਛੇ ਵੀ ਬੈਠੇ ਸਾਰਿਆਂ ਦੇ ਦਾਸ ਰਿਣੀ ਹੈ ਕਿ ਤੁਸੀਂ ਇਹ ਜੋ ਸਤਸੰਗ ਅੱਡਿਆ ਹੈ ਇਸ ਦੇ ਵਿੱਚ ਆ ਕੇ ਹਾਜ਼ਰ ਵੀ ਹੁੰਦੇ ਹੋ ਔਰ ਗੁਰੂ ਮਹਾਰਾਜ ਦਾ ਪ੍ਰਚਾਰ ਜਿਹੜਾ ਉਹ ਅੱਗੇ ਵਧਾ ਰਹੇ ਹੋ। ਉਹ ਦਿਨ ਦੂਰ ਨਹੀਂ ਜਦੋਂ ਇਹ ਜਗ੍ਹਾ ਦੀ ਮਿਲਿਆ ਆਪਣੀ ਸੰਗਤ ਜਿਹੜੀ ਆ ਆਇਆ ਕਰੇਗੀ। ਅਸੀਂ ਤੁਹਾਨੂੰ ਹੁਣੇ ਹੁਣੇ ਦੱਸਿਆ ਕਿ ਸ਼੍ਰੀ ਚੰਦ ਸ਼ੁਕਰ ਦੇ 2009 ਦੇ ਵਿੱਚ ਛੱਪੜੀ ਸੀ, 2.5 ਫੁੱਟ ਦਾ ਗੇਟ ਸੀ, ਕਿਤਨੇ ਸਾਲ 9 ਸਾਲ ਪਹਿਲਾਂ ਦੀ ਗੱਲ ਹੈ। ਤੇ ਅੱਜ ਉੱਥੇ ਹਰ ਰੋਜ਼ ਵਿਦੇਸ਼ਾਂ ਤੋਂ 1-2-5 ਹੁੰਦੇ ਆ, ਬਾਕੀ ਪ੍ਰਾਂਤਾਂ ਤੋਂ ਹੁੰਦੇ ਆ। ਲੰਗਰ ਦੀ ਗੱਲ ਚੱਲੀ ਸੀ ਕਿ ਆਪਾਂ ਘਰ ਚ ਗਏ ਤੇ ਲੰਗਰ ਛਕਾਇਆ, ਸਤਿਕਾਰ ਕੀਤਾ। ਅਸੀਂ ਪੰਜਾਬ ਦੇ ਵਿੱਚ ਗੱਲ ਕੀਤੀ ਕਿ ਗੁਰੂ ਨੂੰ ਕੌਣ ਦੇਖਿਆ, ਗੁਰੂ ਦੇ ਘਰ ਜਿਹੜੀ ਸੰਗਤ ਇਸ ਨੂੰ ਲੰਗਰ ਕੌਣ ਛਕਾਏਗਾ। ਤੇ ਫਿਰ ਕੀ ਹੋਇਆ ਕਿ ਉੱਥੇ ਲਿਸਟ ਬਣ ਗਈ, ਹਰ ਰੋਜ਼ 1 ਮਿੰਟ ਲੰਗਰ ਲੈ ਕੇ ਆਉਂਦਾ ਔਰ ਉਹ ਲੰਗਰ ਛਕਾਉਂਦਾ। ਸੋ ਇਸੇ ਤਰ੍ਹਾਂ ਆਪਾਂ ਇੱਥੇ ਵੀ ਆਉਣ ਵਾਲੇ ਸਮੇਂ ਵਿੱਚ ਜਿੱਦਾਂ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਇਹਨਾਂ ਵਾਸਤੇ ਵੱਡੀ ਗੱਲ ਨਹੀਂ, 4 ਬੀਬੀਆਂ 10-10 ਫੁਲਕੇ ਬਣਾ ਲਿਓ, 1 ਬੀਬੀ ਦਾਲ ਬਣਾ ਲਿਆਵੇ ਜਾਂ ਦਾਲ ਇੱਥੇ ਬਣ ਜਾਵੇ ਤੇ ਜਿਤਨੀ ਸੰਗਤ ਹੈ ਇਹਨਾਂ ਨੂੰ, ਜਿਤਨੀ ਸੰਗਤ ਹੈ ਇਹਨਾਂ ਨੂੰ 2 ਫੁਲਕੇ ਮਹੀਨੇ 'ਚ 1 ਦਿਨ ਜ਼ਰੂਰ ਛਕਾਏ ਜਾਣ। ਕਿਉਂ? ਕਿਉਂਕਿ ਗੁਰੂ ਦਾ ਇਹ ਲੰਗਰ ਹੈ। ਅਤੇ ਜੇਕਰ ਤੁਸੀਂ ਇਹਦੇ ਵਿੱਚ ਕੁਝ ਮੁਸ਼ਕਲ ਆਉਂਦੀ ਹੈ ਤਾਂ ਫਿਰ ਅਸੀਂ ਸ਼੍ਰੀ ਚੰਦ ਸ਼ੁਕਰ ਦਾ ਬੇਨਤੀ ਕਰਾਂਗੇ ਕਿ ਉਹ ਸੰਗਤ ਜਿਹੜੀ ਹੈ ਜਿਹੜਾ ਇਹ ਸਤਸੰਗ ਹੁੰਦਾ ਇਹਦੇ ਵਿੱਚ ਲੰਗਰ ਛਕਾ ਕੇ ਜਾਇਆ ਕਰੇਗੀ, ਤਾਂ ਕਿ ਜਿਹੜਾ ਗੁਰੂ ਦਾ ਲੰਗਰ ਹੈ ਉਹ ਅਤੁੱਟ ਵਰਤੇ। ਕਿਉਂਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਗੁਰੂ ਦੇ ਲੰਗਰ ਨੂੰ ਬਹੁਤ ਪਵਿੱਤਰ ਸਮਝਦੀ, ਅੱਗੇ ਪਿੱਛੇ ਆਵੇ ਨਾ ਆਵੇ ਲੇਕਿਨ ਇੱਕ ਫੁਲਕਾ ਛਕਣ ਵਾਸਤੇ ਹਾਜ਼ਰੀ ਜ਼ਰੂਰ ਹੁੰਦੀ ਹੈ। ਸੋ ਇਹ ਵੀ ਜ਼ਰੂਰੀ ਹੈ ਕਿ ਆਪਾਂ ਆਉਣ ਵਾਲੇ ਸਮੇਂ ਵਿੱਚ ਹੁਣ ਮਹੀਨੇ ਨੂੰ 2-3 ਨੂੰ 4 ਨੂੰ ਇੱਥੇ ਆਪਾਂ ਇਹ ਲੰਗਰ ਜਿਹੜਾ ਹੈ ਉਸਨੂੰ ਸ਼ੁਰੂ ਕਰੀਏ। ਸੋ ਉਸਦੇ ਵਾਸਤੇ ਕੋਈ ਬਹੁਤ ਔਖਾ ਕੰਮ ਨਹੀਂ, ਬਹੁਤ ਸੌਖਾ ਜਿਹਾ ਕੰਮ ਹੈ, ਬਹੁਤ ਛੋਟਾ ਜਿਹਾ ਕੰਮ ਹੈ ਔਰ ਉਹਦੇ ਵਾਸਤੇ ਪ੍ਰਬੰਧਕ ਕਮੇਟੀ ਨੂੰ ਨਹੀਂ ਕਹਿਣਾ। ਜਿਸ ਤਰ੍ਹਾਂ ਸ਼੍ਰੀ ਚੰਦ ਸ਼ੁਕਰਾ ਦੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆ ਰਹੀ ਹੈ, ਪ੍ਰਬੰਧਕ ਕਮੇਟੀ ਇੱਕ ਮਿਰਚ ਨਹੀਂ ਖਰੀਦੀ, ਇੱਕ ਮਿਰਚ ਨਹੀਂ ਖਰੀਦੀ। ਇਸ ਤਰ੍ਹਾਂ ਤੁਹਾਡੇ ਵੱਲੋਂ ਇਹ ਸ਼ੋਭਾ ਹੋ ਜਾਣੀ ਚਾਹੀਦੀ ਹੈ ਕਿ ਭਾਈ ਅਗਲੀ ਵਾਰ ਇਹ ਸੰਗਤ ਦਾ ਲੰਗਰ ਸਾਡਾ ਹੋ ਗਿਆ, ਉਹ ਅਗਲੇ ਮਹੀਨੇ ਜੇ ਤੁਸੀਂ 15 ਜਣੇ ਨਾਲ ਖਾਓ ਤੇ 15 ਮਹੀਨਿਆਂ ਦਾ ਲੰਗਰ ਤੇ ਅੱਜ ਹੀ ਬੁੱਕ ਹੋ ਗਿਆ ਕਿ ਮੇਰਾ ਪਹਿਲਾ ਮਹੀਨਾ, ਦੂਜੇ ਦਾ ਦੂਜਾ ਮਹੀਨਾ, ਤੀਜੇ ਦਾ ਤੀਜਾ ਮਹੀਨਾ ਤੇ ਨਾਲੇ ਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ ਤੇ ਨਾਲੇ ਬਾਕੀ ਸੰਗਤ ਨੂੰ ਇੱਕ ਮੈਸੇਜ ਆਏਗਾ ਕਿ ਭਾਈ ਇਹ ਆਪਣੇ ਗੁਰੂ ਪ੍ਰਤੀ ਵਾਕਿਆ ਹੀ ਪ੍ਰੈਕਟੀਕਲ ਹੋਈ, ਵਾਕਿਆ ਹੀ ਇਹ ਆਪਣੇ ਗੁਰੂ ਪ੍ਰਤੀ ਸਮਰਪਿਤ ਹੋਈ। ਸੋ ਇਸ ਲਈ ਜੋ ਕਮੇਟੀ ਵਾਸਤੇ ਇੱਕ ਸਪੋਰਟ ਹੋ ਜਾਏ, ਕਮੇਟੀ ਨੇ ਹੋਰ ਬੜੇ ਕੰਮ ਕਰਨੇ ਹੁੰਦੇ ਆ, ਜੇ ਕਮੇਟੀ ਤੋਂ ਲੰਗਰਾਂ ਦੀ ਉਮੀਦ ਕਰੀਏ ਤਾਂ ਫਿਰ ਕਮੇਟੀ ਤਰੱਕੀ ਵਾਲੇ ਰਾਹ ਵਿੱਚ ਰੁਕਾਵਟ ਬਣ ਜਾਂਦੀ ਹੈ। ਸੋ ਇਹ ਸੰਗਤ ਦਾ ਮਤਲਬ ਹੁੰਦਾ ਕਿ ਉਹ ਲੰਗਰਾਂ ਦੀ ਮੁਰੰਮਤ ਕਰਨ ਔਰ ਆਈ ਹੋਈ ਸੰਗਤ ਨੂੰ ਫਿਰ ਇੱਕ ਵਾਰ ਪੈਂਚੀਆਂ ਜਾਂ ਅੱਖਾਂ ਹੋਇਆ ਗੁਰੂ ਪ੍ਰਭਾਵ ਕਰਦਾ ਔਰ ਗੁਰਦਾਸ ਮਹਾਰਾਜ ਦਾ ਚੇਤਕ ਤੌਰ 'ਤੇ ਉਹ ਵੀ ਗੁਰੂ ਪ੍ਰਮਾਨ ਹੈ ਜਿਹਨਾਂ ਦੀ ਇਹ ਅਪਾਰ ਕਿਰਪਾ ਸਦਕਾ ਅੱਜ ਦਾ ਸਤਸੰਗ ਜੋ ਹੈ ਉਹ ਸਫਲ ਹੋਇਆ। ਜੈ ਗੁਰਦੇਵ, ਧੰਨ ਗੁਰਦੇਵ।